हाँ जी सत श्री अकाल जी, मैं तुहाडा अपना ढिल्लों वीडियो यूएसए। अज असी आए हुए हैं, जिवें तुहानूं पता ही है आ ब्रैम्पटन सिटी है। ब्रैम्पटन सिटी वह सिटी है जिथे जी सिद्धू मूसेवाला आपां नूं दसदा कल्ले कह रहे नेरे ते सवेरे मित्र बी टाउन विच कदे नहीं जाईदा, ये वह बी टाउन है ब्रैम्पटन। तो नाल अज साडे हैगे ने सिरदे ताज मेरे जीजा जी सरदार दर्शन सिंह गरेवाल, ये आपां नूं दसणगे एयरपोर्ट बारे। मेरी सिस्टर ते मेरी भाण जी का लड़का, तेरा नाम की है बई? गुरफतेह सिंह। गुरफतेह सिंह, सो असीं लैण चले अपने चाचा जी के लड़के नूं, वो इंडिया तो आया नाले, तो उन्हें लैण चले नाले सानूं ब्रैम्पटन सिटी दिखाने। शुरू करते हैं आपां। हाँ जी बाई जी, किदा फिर ट्रैफिक बहुत होंगी होनी इस वेले तो इन्हों के रोडों के, मैं लगता है दसो तुम माड़ा जहा जानना पाओ अपनी सिटी बारे। तुम तो मेरे ख्याल बाई जी 30-35 साल हो गए इतने रहने, ये साढ़े सरदार साहब 30 साल हो गए 1991 दे आए बाई जी, है ना 93 दे। बहुत कुछ बदल गया होना जी जद तो हुण तक, बहुत ज्यादा बहुत ज्यादा। हुण तो ट्रैफिक दा कोई हिसाब नहीं, देख ही लए तुसीं ਜਿੱਦਣ ਮਰਜ਼ੀ ਝਾਕ ਲਾ। ਅੱਛਾ ਜੀ, ਯਾਦ ਨਹੀਂ ਹੁੰਦੀ ਸੀ ਇੰਨੀ। ਹਾਂਜੀ ਨੋ ਨੋ, ਚਲੋ ਮਾਪਾ ਤਾਂ ਕਹਿੰਦੇ ਮਹਾਰਾਜ ਕਿਰਪਾ ਕਰੇ ਵੱਧ ਤੋਂ ਵੱਧ ਲੋਕ ਆਉਣ, ਨਹੀਂ ਤਾਂ ਪੁਰਾਣੇ ਆਏ ਨੇ ਉਹ ਇਸ ਗੱਲ ਤੋਂ ਸਮਾ। ਹਾਂਜੀ ਸਹੀ ਗੱਲ ਤੁਹਾਡੀ, ਜਿਹੜੇ ਲੋਕ ਨਾ ਆਉਣ, ਲੋਕ ਨਾ ਆਉਣ ਜਿੱਥੇ ਆਪ ਆ ਕੇ ਬੰਦੇ ਜਿੰਨਾ ਦੁਆ ਹੁੰਦਾ ਆਉਣ ਆਉਣ, ਵੱਧ ਤੋਂ ਵੱਧ ਲੋਕ ਆਉਣ, ਸਮਾ आ गई जी। पर रात का टाइम है, कदे तुहानू दिन च भी दिखावांगे। पीयरसन एयरपोर्ट कनेडा टोरंटो, साडी फ्लाइट लेट हो गई मुंडे दी, नहीं तुहानू दिन च दर्शन कराने सी एयरपोर्ट।
ਕਿੰਦਾ ਬਾਈ ਵਧੀਆ ਹਾਂ ਕਿਵੇਂ ਵੈਲਕਮ ਕਿਵੇਂ ਲੱਗੀ ਬਹੁਤ ਵਧੀਆ ਲੱਗੀ ਮਿੱਠੀ ਹੈ ਬਹੁਤ ਵਧੀਆ ਅਸੀਂ ਆਹ ਮੁੰਡੇ ਨੂੰ ਲੈਣ ਆਏ ਸੀਗੇ ਅੱਜ ਕਲਾਸ ਸੀਗੀ ਸਕੇਟਿੰਗ ਦੀ ਆਹ ਮੁੰਡੇ ਨੂੰ ਦੇਖ ਲਓ ਆਹ ਮੁੰਡਾ ਸੀ ਜੱਟਾ ਤੇ ਨੱਖਾ ਜਿਹਾ ਬਿੱਲਾ ਜਿਹਾ ਇਹਨੂੰ ਲੈਣ ਆਏ ਸੀ ਅਸੀਂ ਦੇਖ ਲਈ ਪੀਅਰ ਸਿਨ ਏਅਰਪੋਰਟ ਆਪਾਂ ਉੱਥੇ ਹੀ ਉੱਥੇ ਚੱਲੀਏ ਓਕੇ ਚਲੋ ਇੱਥੇ ਤੁਸੀਂ ਜੇ ਬੰਦਾ ਕੋਈ ਘਰ ਜਿਹਨੇ ਦੂਜੇ ਲੋਟ ਆਉਣਾ ਕੋਈ ਨਹੀਂ ਹੁੰਦਾ ਫਿਰ ਟੈਕਸੀ ਕਰ ਲੈਂਦੇ ਨੇ ਇੱਥੇ ਆ ਕੇ ਆਹ ਟੈਕਸੀਆਂ ਖੜੀਆਂ ਨੇ ਜਾਂ ਉਬਰਾਂ ਖੜੀਆਂ ਨੇ ਇੱਦਾਂ ਇੱਦਾਂ ਖੜ ਜਾਂਦੀਆਂ ਨੇ ਕਿ ਆਹ ਪਿਛਲੇ ਪਾਸੇ ਏਅਰਪੋਰਟ ਆ ਬਸ ਹੁਣ ਅਸੀਂ ਤਾਂ ਆਏ ਹੋਏ ਹਾਂ ਸਾਰੇ ਜਾਣੇ ਬਸ ਗੱਡੀ 'ਚ ਬਹਿ ਕੇ ਘਰ ਨੂੰ ਚਲੇ ਜਾਣਾ ਸਾਡੇ ਭਾਅ ਜੀ ਖੜ੍ਹੇ ਨੇ ਗੱਡੀ ਤਿਆਰ ਕਰਨ ਲੱਗੇ ਹੋਏ ਨੇ ਟੈਕਸੀ ਰੱਖਣ ਨੂੰ ਆਹ ਦੇ ਸਾਡੇ ਭਾਅ ਜੀ ਆ ਗਏ ਹੁਣ ਹਾਂਜੀ ਚੱਲ ਵੀ ਜਸ਼ਨ ਮੇਲਾ ਅਰੇ ਪੁੱਤ ਤੂੰ ਅੰਦਰ ਆਇਆ ਕੋਟ ਦੇ ਕੇ ਆ ਮੇਰਾ ਲਾਡੂ ਵੀ ਆ ਗਿਆ ਲੱਡੂ ਖਰਚਾ ਪਹਿਲਾਂ ਮੈਨੂੰ ਮਿਲਤਾ ਲੈਨੂੰ ਹਾਏ ਮੇਰਾ ਬੁੱਕੂ ਐਮਐਲਏ ਸਾਹਿਬ ਆਉਂਦੇ ਨੇ ਐਮਐਲਏ ਵੀ ਆ ਗਿਆ ਕਿਵੇਂ ਜੱਫੀ ਪਾ ਕੇ ਮੇਰੇ ਪੁੱਤ ਤੇਰਾ ਵੀਰਾ ਸਤਿ ਸ਼੍ਰੀ ਅਕਾਲ ਰਾਣੀਆ ਕੈਨੇਡਾ ਦਾ ਤੇ ਹੋਰ ਮੇਰਾ ਆਪਣੀ ਭੈਣ ਨੂੰ ਸਵਾਰ ਕੇ ਮੈਂ ਦੁਬਾਰਾ ਮੂਵੀ ਬਣਾਉਣਾ ਮੈਂ ਭੂਆ ਦੇ ਪੈਰੀਆਂ ਲਾਈਆਂ ਪਤਾ ਜਿਵੇਂ ਦਾਦੀ ਦੇ ਲਾਈਆਂ ਉਹ ਪਹਿਲਾਂ ਤਾਂ ਹਨੀ ਨੂੰ ਮਿਲ ਜਾ ਕੇ ਮੈਂ ਮੂਵੀ ਬਣਾਉਣਾ ਟੋਪੀ ਲਾ ਪਹਿਲਾਂ ਹੈਲੋ ਹੈਲੋ ਹਾਏ ਹਨੀ ਕੀ ਕਹਿੰਦਾ ਆ ਜਾ ਕੇ ਦੀ ਉਹ ਕਿੰਨਾ ਸੋਹਣਾ ਲੱਗਦਾ ਵਧੀਆ ਉੱਠੀ ਮਿਲੀ ਤੇ ਮੇਰਾ ਫੋਟੋ ਰਹਿੰਦੀ ਹੈ ਮੈਂ ਫੋਟੋ ਰਹਿੰਦੀ ਹਾਂ ਫੁੱਫੜ ਇਹਦਾ ਦੇਣਾ ਹੀ ਪੈਣਾ ਤੈਨੂੰ ਫੁੱਫੜ ਦੋਸਤ ਜੀ ਸਾਡਾ ਫੁੱਫੜ ਦੋਸਤ ਰੱਖ ਲਓ ਸੋਹਣਾ ਲੱਗਦਾ ਚਾਬੀ ਇਹਦੇ ਜੀ ਪੁੱਤ